ਹੁਣ ਅੱਜ ਸਾਨੂੰ 10 ਤਰੀਕ ਦੀ ਟਿਕਟ ਦਿੱਤੀ ਹੋਈ ਅੰਮ੍ਰਿਤਸਰ ਦੀ, ਅੰਮ੍ਰਿਤਸਰ ਤੋਂ ਦੁਬਈ ਦੀ। ਅਤੇ ਇਹ ਵੀ ਜਦੋਂ ਐਂਟਰ ਹੋਏ ਅੰਦਰ ਏਅਰਪੋਰਟ ਦੇ, ਅਤੇ ਉੱਥੇ ਅੰਦਰ ਗਏ ਅਤੇ ਉਹਨਾਂ ਨੇ ਕਿਹਾ ਵੀ ਵੀਜ਼ਾ ਵੀ ਜਾਲੀ ਆ ਅਤੇ ਟਿਕਟ ਵੀ ਜਾਲੀ ਆ। ਸਾਡੇ ਨਾਲ ਠੱਗੀ ਹੋਈ ਹੈ ਜੀ ਬਾਹਰ ਜਾਣ ਵਾਸਤੇ। ਅਸੀਂ 1,60,000 ਰੁਪਇਆ ਨਗਦ ਦਿੱਤਾ ਹੋਇਆ ਜੀ ਵਿਆਜੀ ਵਰ ਕੇ। ਇਹ ਕੁਲਦੀਪ ਸਿੰਘ ਹੈ ਜੀ ਇੱਕ ਗੱਡੀ ਦਾ, ਉਹਨੇ ਸਾਡੇ ਨਾਲ ਇਹ ਵਾਅਦਾ ਕੀਤਾ ਵੀ ਜੇ ਤੁਹਾਡਾ ਪੁੱਤਰਾ ਕੰਮ ਨਾ ਭਰੂੰਗਾ ਮੈਂ ਡਬਲ ਪੈਸੇ ਦੇ ਕੇ ਛੁੱਟੂਗਾ ਜੀ। ਹਾਂਜੀ, ਅਤੇ ਕਿੰਨੇ ਬੰਦੇ ਨੇ? 88 ਬੰਦੇ ਆ ਜੀ ਕਹਿੰਦੇ। ਅਸੀਂ ਪਿੰਡ ਤਰਦਿਆਂ ਤੋਂ ਰਹਿਣ ਵਾਲੇ। ਸਾਨੂੰ ਕਮ ਤੋਂ ਕਮ ਸਾਨੂੰ 4-5 ਮਹੀਨੇ ਤੋਂ ਹੋ ਗਿਆ ਤਕਰੀਬਨ। ਅਤੇ ਪਹਿਲਾਂ ਆਹ 22 ਤਰੀਕ ਅਗਸਤ ਦੇ 22 ਜੀ ਨੇ, ਅਤੇ 22 ਅਗਸਤ ਨੂੰ ਸਾਨੂੰ ਕਿਹਾ ਹੈ ਵੀ ਦਿੱਲੀ ਤੋਂ ਦੁਬਈ ਦਾ ਇਹ ਟਿਕਟ ਆ, ਤੁਹਾਡੇ ਕੋਲ ਵੀ ਟਿਕਟ ਹੈਗੀ ਆ, ਅਤੇ ਉਦੋਂ ਉਹ ਵੀ ਕੈਂਸਲ ਕਰਾਤੀ। ਇਹਨੂੰ ਸਵਖਤੇ 10 ਵਜੇ ਦਾ ਟਾਈਮ ਦਿੱਤਾ ਹੋਇਆ ਸੀ, ਉਹ ਤੋਂ ਮੁੜ ਕੇ ਸ਼ਾਮ ਦੇ 7 ਵਜ ਗਏ ਸਾਨੂੰ ਫਿਰ ਕਹਿੰਦਾ ਵੀ ਇਹ ਕੈਂਸਲ ਆ ਟਿਕਟ। ਹੁਣ ਅੱਜ ਸਾਨੂੰ 10 ਤਰੀਕ ਦੀ ਟਿਕਟ ਦਿੱਤੀ ਹੋਈ ਅੰਮ੍ਰਿਤਸਰ ਦੀ, ਅੰਮ੍ਰਿਤਸਰ ਤੋਂ ਦੁਬਈ ਦੀ। ਅਤੇ ਇਹ ਵੀ ਜਦੋਂ ਐਂਟਰ ਹੋਏ ਅੰਦਰ ਏਅਰਪੋਰਟ ਦੇ, ਅਤੇ ਉੱਥੇ ਅੰਦਰ ਗਏ ਅਤੇ ਉਹਨਾਂ ਨੇ ਕਿਹਾ ਵੀ ਵੀਜ਼ਾ ਵੀ ਜਾਲੀ ਆ ਅਤੇ ਟਿਕਟ ਵੀ ਜਾਲੀ ਆ। ਅਤੇ ਇਹਦੇ ਕਾਰਨ ਸਾਡੇ ਕੋਲ 1,60,000 ਰੁਪਇਆ ਪਹਿਲਾਂ 4 ਮਹੀਨੇ ਪਹਿਲਾਂ ਐਡਵਾਂਸ ਫੜ ਲਿਆ ਇਹਨਾਂ। ਨਾਮ ਕੁਲਦੀਪ ਸਿੰਘ ਹੈ ਜੀ। ਮੰਗ ਇਹ ਆ ਵੀ ਅਸੀਂ ਇਨਸਾਫ ਲੈਣਾ ਚਾਹੁੰਦੇ ਹਾਂ ਜੀ, ਪੈਸੇ ਵਾਪਸ। ਹਾਂਜੀ ਭਾਅ ਜੀ, ਕੀ ਨਾਮ ਤੁਹਾਡਾ? ਮੇਰਾ ਨਾਮ ਪਰਮਜੀਤ ਸਿੰਘ ਜੀ। ਪਰਮਜੀਤ ਜੀ, ਕਿਹੜੀ ਇਲਾਕੇ 'ਚ ਰਹਿੰਦੇ ਹੋ? ਮੇਰਾ ਪਿੰਡ ਜੀ ਮਹੀਤੇ ਦੇ ਨਾਰਤਲ ਦੇ ਉਹ ਪਿੰਡ ਹੈ ਜੀ। ਕੀ ਹੋਇਆ ਜੀ ਤੁਹਾਡੇ? ਸਾਡੇ ਨਾਲ ਠੱਗੀ ਹੋਈ ਹੈ ਜੀ ਬਾਹਰ ਜਾਣ ਵਾਸਤੇ। ਕਿੰਨੇ ਕੀਤੀ, ਕਿਸ ਤਰ੍ਹਾਂ ਕੀਤੀ? ਅਸੀਂ 1,60,000 ਰੁਪਇਆ ਨਗਦ ਦਿੱਤਾ ਹੋਇਆ ਜੀ ਵਿਆਜੀ ਵਰ ਕੇ। ਇਹ ਕੁਲਦੀਪ ਸਿੰਘ ਹੈ ਜੀ ਇੱਕ ਗੱਡੀ ਦਾ, ਉਹਨੇ ਸਾਡੇ ਨਾਲ ਇਹ ਵਾਅਦਾ ਕੀਤਾ ਵੀ ਜੇ ਤੁਹਾਡਾ ਪੁੱਤਰਾ ਕੰਮ ਨਾ ਭਰੂੰਗਾ ਮੈਂ ਡਬਲ ਪੈਸੇ ਦੇ ਕੇ ਛੁੱਟੂਗਾ ਜੀ। ਹਾਂਜੀ, ਅਤੇ ਕਿੰਨੇ ਬੰਦੇ ਨੇ? 88 ਬੰਦੇ ਆ ਜੀ ਕਹਿੰਦੇ। ਹਾਂਜੀ, ਅਤੇ ਹੁਣ ਤੁਸੀਂ ਇੱਥੇ ਪਹੁੰਚੇ ਤੇ ਤੁਹਾਨੂੰ ਇੱਥੇ ਕੀ ਪਤਾ ਲੱਗਾ? ਸਾਨੂੰ ਜੀ ਇਹਨਾਂ ਨੇ ਸਾਨੂੰ ਫੋਨ ਕੀਤਾ ਵੀ ਤੁਸੀਂ ਆਪਣਾ 10 ਵਜੇ ਵੀ ਉੱਥੇ ਏਅਰਪੋਰਟ ਪਹੁੰਚਣਾ ਵਾ, ਤੁਹਾਡਾ 8 ਘੰਟੇ ਪਹਿਲਾਂ ਕੋਈ ਟੈਸਟ ਹੋਣਾ ਵਾ ਜੀ। ਅਸੀਂ 8 ਘੰਟੇ ਪਹਿਲਾਂ ਉੱਥੇ ਪਹੁੰਚੇ ਹੋਏ ਹਾਂ ਜੀ। ਅਸੀਂ ਸਵੇਰ ਦੇ ਘਰੋਂ ਨਿਕਲੇ ਹੋਏ ਹਾਂ ਜੀ, ਬਾਰਿਸ਼ ਦੇ ਕਾਰਨ ਅਸੀਂ ਘਰੋਂ 8 ਵਜੇ ਤੁਰ ਪਏ ਜੀ। ਅਸੀਂ ਸਵੇਰ ਦੇ ਭੁੱਖੇ ਭਾਣੇ ਇੱਥੇ ਬੈਠੇ ਹਾਂ। ਅਸੀਂ 4 ਵਜੇ ਐਂਟਰੀ ਹੋਈ ਹੈ ਜੀ, ਉਹਨਾਂ ਨੇ ਆਖਿਆ ਸਾਡੇ ਪਾਸਪੋਰਟ ਵੀ ਨਕਲੀ ਆ ਅਤੇ ਵੀਜ਼ੇ ਵੀ ਨਕਲੀ ਆ ਜੀ। ਸਾਡੇ ਨਾਲ ਦੇ ਬਾਕੀ ਉੱਥੇ ਪਹੁੰਚੇ ਹੋਏ ਆ ਜੀ। ਅਸੀਂ ਸਾਡੀ ਨਾ ਗੱਡੀ ਲੇਟ ਹੋਣ ਦੇ ਕਾਰਨ ਅਸੀਂ ਇੱਥੇ ਜਰਾ ਵਾ ਖੱਜਲ ਖਰਾਬ ਹੋਣ ਡੇ ਹਾਂ ਜੀ। ਤਾਂ ਤੁਸੀਂ ਹੁਣ ਕਿੱਥੇ ਚੱਲੇ ਜੀ ਉਹਦੇ ਘਰ? ਹਾਂਜੀ, ਅਸੀਂ ਉੱਥੇ ਚੱਲੇ ਜੀ, ਏਜੰਟ ਦੇ ਘਰ ਚੱਲੇ ਹੋਏ ਜੀ। ਧੋਖਾ ਕੀਤਾ? ਜਿਹਨੇ ਧੋਖਾ ਕੀਤਾ ਜੀ? ਪੁਲਿਸ ਕੰਪਲੇਂਟ ਦਿੱਤੀ ਤੀ ਹਜੇ ਕਿ ਦੇਣੀ? ਹਾਂਜੀ, ਪੁਲਿਸ ਕੰਪਲੇਂਟ ਨਹੀਂ ਦਿੱਤੀ ਹੋਈ ਜੀ। ਤਾਂ ਕੁੱਲ ਜੇ ਦੇਖਿਆ ਜਾਵੇ ਤਾਂ ਕਿੰਨੇ ਮੁੰਡਿਆਂ ਨੂੰ ਧੋਖਾ ਹੋ ਗਿਆ? 88 ਮੁੰਡੇ ਕਹਿੰਦੇ ਪਏ ਜੀ, 88 ਬੰਦਿਆਂ ਦੀ ਕਹਿੰਦੇ ਸੀ ਫਲੈਟ ਆ ਤੁਹਾਡੀ, ਲੋਕਲ ਫਲੈਟ ਹੋਣੀ ਹੈ ਜੀ, ਸਪੈਸ਼ਲ ਫਲੈਟ ਹੋਣੀ ਹੈ ਜੀ। ਜਾਣਾ ਕਿੱਥੇ ਸੀ? ਦੁਬਈ ਜਾਣਾ ਸੀ।